श्रीकाल जी, मैं चरणजीत कौर रखरा, तुसी देख रहे हो मालवा न्यूज। दर्शको, सुखबीर सिंह बादल अते मुख्यमंत्री भगवंत मान आमो सामने आ चुके ने, क्योंकि एक दूजे ने एक दूजे दियां पार्टियां नूं जिहड़ी है चैलेंज कर दिता आ। ते हुण वेखना होवेगा कि इस सियासत दे विच किहड़ी पार्टी दी जित हुंदी है। उस तो पहला जेकर तुसी साडे चैनल नूं सबसक्राइब नहीं कीता तो जरूर सबसक्राइब कर लो। जेकर तुसी साडे पेज नूं फेसबुक के उपर लाइक नहीं किया तो जरूर कर लो। अज तुहानूं दस दईए कि भगवंत मान दे वल्लों संगरूर जिमणी चोणां दौरान सुखबीर सिंह बादल नूं चैलेंज किया गया सी। उन्हां नूं कहा गया सी कि जिहड़ा सुख विलास आ, सुखबीर सिंह बादल दा जिहड़ा होटल है सुख विलास, उस दी वी जिहड़ी है जांच इनकुआयरी कराई जाएगी। तुहानूं दस दईए कि भगवंत मान द्वारा कहा गया सी कि जिहड़ा सुख विलास सुखबीर सिंह बादल दे वल्लों बनाया गया आ, इह जदों अकाली दल दी सरकार सी तां उदों स्पैशल कैबिनेट दे विच इह इक मता पास करन दे लई सारी कैबिनेट दी जिहड़ी है सांझा मता पास करवाया गया सी। ते जदों इह सारे जिहड़े सुख विलास जिहड़ा होटल बनाया गया, जो एंड वाली इट रगन वाली रह गई सी तो उदो जी है इसका मता जोड़ा आ रद्द कर दिता गया सी। जिस तो बाद जोड़ा हम भगवंत मान के वलों कहा गया आ कि इस जोड़ा सुख विलास बनाया गया है सुखबीर सिंह बादल दे वलों, उस दे उपर भी जी है जांच टीम बिठाई जाएगी, जांच इनकुआयरी बनाई जा बिठाई जाएगी। तो जरूर हम जो बादलों की जी जायदाद है वो बारे भी जी है सर्च ऑपरेशन चलाया जाएगा, तो सारी जांच की जाएगी कि किन्नी जायजा तो किन्नी जी नाजायजा। तुहानू दस दईए कि भगवंत मान ने जिहड़े आ पिछले दिन ही कांग्रेस पार्टी के जिहड़े लीडर ने, जिहड़े साबका विधायक ने, कुछ क साबका मंत्री भी रह चुके ने, उन्हां दे उपर भी जिहड़ा आ भ्रिष्टाचार का मामला जिहड़ा आ दर्ज करके ते उन्हां नूं सलाखां दे पिछे सुट्टिया सी। ते हुण भगवंत मान दी रडार दे उपर अकाली दल पार्टी आ चुकी है, सुखबीर सिंह बादल की जिहड़ी जायदाद आ उह आ चुकी है, जिस दे चलदियां भगवंत मान दे वल्लों बीते दिनी ही इह सुखबीर जदों संगरूर जिमणी चोणां सन तां उदों ऐलान कर दिता सी कि हुण जिहड़ा आ सुखबीर बादल ते निशाना साध्या गया कि हुण जिहड़ी उहनां दी जायदाद ते जिहड़ी निगाह टकाई गई है कि सुखबीर बादल दी किन्नी क जिहड़ी जायदाद जायज़ है ते किन्नी क नजायज़ है उहदा वी जिहड़ा निरीक्षण कीता जाएगा। पर तुहानूं दस दईए कि हुण भगवंत मान दे इस सवाल दे उपर ही जवाब दिंदियां करड़े शब्दां दे विच सुखबीर बादल ने भी अज इह ऐलान कर दिता आ कि मैं भी देखना चाहुंदा आ कि मेरे जिहड़ी है जिहड़ी उहनां दा सुख विलास बनाया होया आ कि उहदी इनकुआयरी किवें हुंदी आ, क्योंकि उहनां दे वल्लों कहा गया आ कि उन सुखबीर सिंह बादल होरां दे वल्लों उहनां दी पार्टी दे वल्लों कोई भी जिहड़ा काम रहिंदे पंजाब दे विच होया आ ਉਹ ਕਾਨੂੰਨ ਦੇ ਕਾਨੂੰਨ ਦੀ ਜਿਹੜੀ ਹੈ ਮਰਿਆਦਾ ਦੇ ਵਿੱਚ ਹੀ ਰਹਿ ਕੇ ਹੋਇਆ ਆ, ਕੋਈ ਵੀ ਕਾਨੂੰਨ ਜਿਹੜਾ ਤੋੜਿਆ ਨਹੀਂ ਗਿਆ ਆ। ਅਤੇ ਇਹ ਕਿਵੇਂ ਜਿਹੜੇ ਆ ਸੁੱਖ ਵਿਲਾਸ ਦੇ ਉੱਪਰ ਉਂਗਲਾਂ ਚੱਕ ਸਕਦੇ ਨੇ। ਹੁਣ ਸੁਖਬੀਰ ਬਾਦਲ ਦੇ ਵੱਲੋਂ ਵੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ ਆ ਉਹਨੂੰ ਐਕਸੈਪਟ ਕੀਤਾ ਗਿਆ ਆ, ਬਤੌਰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਪਣੀ ਜਾਂਚ ਟੀਮ ਜ਼ਰੂਰ ਬਿਠਾਓ, ਇਨਕੁਆਇਰੀ ਟੀਮ ਜ਼ਰੂਰ ਬਿਠਾਓ ਅਤੇ ਤੁਸੀਂ ਇਸ ਚੀਜ਼ ਦੀ ਇਨਕੁਆਇਰੀ ਕਰੋ ਕਿ ਕਿੰਨੀਆਂ ਕੁ ਜਿਹੜੀਆਂ ਬਾਦਲ ਪਰਿਵਾਰ ਦੀਆਂ ਜਾਇਦਾਦਾਂ ਨੇ ਉਹ ਜਾਇਜ਼ ਨੇ ਅਤੇ ਕਿੰਨੀਆਂ ਕੁ ਨਾਜਾਇਜ਼ ਨੇ, ਕਿਉਂਕਿ ਸਾਡੀਆਂ ਕੋਈ ਵੀ ਜਿੰਨੀਆਂ ਵੀ ਜਾਇਦਾਦਾਂ ਨੇ ਉਹ ਜਾਇਦਾਦ ਹੈ ਜਿਹੜੀ ਉਹਨਾਂ ਦੀ ਉਹ ਉਹਨਾਂ ਦੀ ਨਿੱਜੀ ਹੈ, ਕੋਈ ਵੀ ਜਿਹੜੀ ਧੱਕੇ ਦੇ ਨਾਲ ਨਹੀਂ ਬਣਾਈ ਗਈ ਹੈ। ਇਸ ਦੇ ਚੱਲਦਿਆਂ ਅੱਜ ਸੁਖਬੀਰ ਬਾਦਲ ਨੇ ਵੀ ਜਿਹੜੀ ਹੈ ਕਰੜੇ ਸ਼ਬਦਾਂ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਨਿੰਦਿਆ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਆ ਕਿ ਕਿਵੇਂ ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਰਹਿੰਦਿਆਂ ਹੋਇਆ ਆਪਣੀ ਜਿਹੜੀ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆ ਆਪਣੀ ਜਿਹੜੀ ਪਾਵਰ ਆ ਉਹਦੀ ਕਿਵੇਂ ਦੁਰਵਰਤੋਂ ਕਰ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਹੀ ਜਿਹੜੀ ਹੈ ਭਗਵੰਤ ਮਾਨ ਦੇ ਵੱਲੋਂ ਕਾਂਗਰਸੀ ਲੀਡਰਾਂ ਦੇ ਉੱਪਰ ਜਿਹੜਾ ਬੜਾ ਸਕੰਜਾ ਕੱਸਿਆ ਗਿਆ ਸੀ, ਕਿਵੇਂ ਜਿਹੜਾ ਆ ਧਰਮਸੋਤ ਤੋਂ ਬਾਅਦ ਲਾਈਨਾਂ ਹੀ ਬੰਨ ਦਿੱਤੀਆਂ ਸੀ ਸਾਬਕਾ ਮੰਤਰੀਆਂ ਦੇ ਅਤੇ ਸਾਬਕਾ ਵਿਧਾਇਕਾਂ ਦੀਆਂ ਜੇਲ੍ਹ ਦੇ ਪਿੱਛੇ ਸੁੱਟਣ ਦੀਆਂ, ਅਤੇ ਹੁਣ ਉਵੇਂ ਹੀ ਕਿਤੇ ਨਾ ਕਿਤੇ ਜਿਹੜੀ ਹੈ ਭਗਵੰਤ ਮਾਨ ਦੀ ਰਡਾਰ ਦੇ ਉੱਪਰ ਜਿਹੜਾ ਆ ਹੁਣ ਸੁਖਬੀਰ ਬਾਦਲ ਆ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਆ ਜਿਹੜਾ ਕੁੰਡੀਆਂ ਦੇ ਸਿੰਘ ਫਸੇ ਆ ਇਸ ਦੇ ਵਿੱਚ, ਇਸ ਸਿਆਸਤ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਹੈ ਕੀ ਕਿਵੇਂ। ਜਦੋਂ ਤੁਹਾਨੂੰ ਦੱਸ ਦਈਏ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਸੀ ਤਾਂ ਉਦੋਂ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੇ ਵੱਲੋਂ ਸਾਰੇ ਕੰਮ ਜਿਹੜੇ ਆ ਇੱਕ ਰਲ ਮਿਲ ਕੇ ਕੀਤੇ ਜਾਂਦੇ ਸੀ, ਕਿਵੇਂ ਜਿਹੜੀ ਆ ਹਰ ਕੰਮ ਆਪਣੇ ਪੱਖ ਦੇ ਵਿੱਚ ਕਰਵਾਏ ਜਾਂਦੇ ਸੀ, ਆਪਣੀ ਲੋੜ ਅਨੁਸਾਰ ਕਰਵਾਏ ਜਾਂਦੇ ਸੀ, ਆਪਣੀ ਜਿਹੜੀ ਆ ਸੈਲਫ ਵਾਸਤੇ ਕਰਵਾਏ ਜਾਂਦੇ ਸੀ। ਅਤੇ ਹੁਣ ਚਾਹੇ ਸੁਖਬੀਰ ਬਾਦਲ ਹੋਰਾਂ ਦੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਸੱਤਾ ਦੇ ਵਿੱਚ ਵੀ ਨਾ ਹੋਵੇ,
ਉਹਨੇ ਕੰਮ ਉਹਨਾਂ ਦੀ ਸੱਤਾ ਦੇ ਵਿੱਚ ਰਹਿੰਦੇ ਆ ਪਾਰਟੀ ਦੇ ਕੰਮ ਨਹੀਂ ਹੁੰਦੇ ਸੀ ਜਿੰਨੇ ਆ ਜਿਹੜੀ ਕਾਂਗਰਸ ਪਾਰਟੀ ਦੀ ਸੱਤਾ ਦੇ ਵਿੱਚ ਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੰਮ ਕਰਵਾਏ ਜਾਂਦੇ ਸੀ ਤੇ ਹੁਣ ਵੀ ਜਿਹੜੀ ਹੈ ਕੈਪਟਨ ਦੀ ਜਦੋਂ ਸਰਕਾਰ ਬਣੀ ਸੀ ਤਾਂ ਉਦੋਂ ਵੀ ਅਕਸਰ ਸਿਆਸੀ ਪਾਰਟੀਆਂ ਇਹੀ ਜਿਹੜੇ ਇਲਜ਼ਾਮ ਲਾਉਂਦੀਆਂ ਸਨ ਕਿ ਜਿਹੜੀ ਕੈਪਟਨ ਦੇ ਵੱਲੋਂ ਕਾਂਗਰਸ ਪਾਰਟੀ ਨਹੀਂ ਚਲਾਈ ਜਾਂਦੀ ਚਲਾਈ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਜਾਂਦੀ ਹੈ ਤੇ ਉਹ ਕਿਤੇ ਨਾ ਕਿਤੇ ਸਹੀ ਸਾਬਤ ਹੁੰਦੀ ਹੋਈ ਦਿਖਾਈ ਦਿੰਦੀ ਸੀ ਕਿਉਂਕਿ ਜਿਹੜੇ ਆ ਲੋਕਾਂ ਦੇ ਸਾਹਮਣੇ ਤਾਂ ਜ਼ਰੂਰ ਕਾਂਗਰਸ ਤੇ ਅਕਾਲੀ ਜਿਹੜੇ ਸੀ ਬਿਆਨਬਾਜ਼ੀ ਇੱਕ ਦੂਜੇ ਦੇ ਲਈ ਕਰਦੇ ਸੀ ਪਰ ਅੰਦਰ ਖਾਤੇ ਇੱਕ ਜ਼ਰੂਰ ਰਹਿੰਦੇ ਸੀ ਕਿਉਂਕਿ ਜਿਹੜੇ ਆ ਪ੍ਰਕਾਸ਼ ਬਾਦਲ ਦੇ ਜਿਹੜੇ ਆ ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਇੱਕ ਸਿਆਸਤ ਰਹਿੰਦੀ ਸੀ ਇੱਕ ਸਿਆਸੀ ਪਾਰਟੀਆਂ ਦੇ ਵਿੱਚ ਜਿਹੜਾ ਉਹਨਾਂ ਦਾ ਦਿਮਾਗ ਰਹਿੰਦਾ ਸੀ ਉਹ ਇਸ ਦੇ ਲਈ ਮਸ਼ਹੂਰ ਮੰਨਿਆ ਜਾਂਦਾ ਸੀ ਕਿ ਉਹਨਾਂ ਨੂੰ ਜਿਹੜਾ ਆ ਸੂਝਵਾਨ ਤੇ ਜਿਹੜੇ ਆ ਸਹੀ ਜਿਹੜੇ ਕਹਿ ਲਓ ਪੋਲਿਟਿਕਸ ਦੇ ਵਜੋਂ ਵੀ ਉਹਨਾਂ ਨੂੰ ਇੱਕ ਨਾਮ ਉੱਭਰ ਕੇ ਆਇਆ ਸੀ ਕਿ ਕਿਵੇਂ ਜਿਹੜੀ ਆ ਆਪਣੀ ਸਿਆਸਤ ਦੇ ਵਿੱਚ ਰਹਿ ਕੇ ਜੇਕਰ ਆਪਣੀ ਪਾਰਟੀ ਉਹਨਾਂ ਦੀ ਸੱਤਾ ਦੇ ਵਿੱਚ ਵੀ ਨਹੀਂ ਹੁੰਦੀ ਸੀ ਤਾਂ ਕਿਵੇਂ ਕੰਮ ਕਢਾਏ ਜਾਂਦੇ ਸੀ ਉਸ ਦੇ ਨਾਮ ਦੇ ਚੱਲਦਿਆਂ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਵੀ ਅੱਗੇ ਆਉਂਦਾ ਸੀ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਪਾਲਿਸੀ ਰਹੀ ਹੈ ਕਿ ਕਿਵੇਂ ਆਪਣੀ ਸਰਕਾਰ ਸੱਤਾ ਦੇ ਵਿੱਚ ਨਾ ਹੁੰਦਿਆਂ ਹੋਏ ਵੀ ਕਿਵੇਂ ਦੂਜੀਆਂ ਪਾਰਟੀਆਂ ਤੋਂ ਆਪਣੇ ਕੰਮ ਕਢਵਾਏ ਜਾਣ ਕਿਉਂਕਿ ਅਕਸਰ ਹੀ ਜਿਹੜੀ ਹੈ ਲੋਕਾਂ ਦੇ ਸਾਹਮਣੇ ਇੱਕ ਦੂਜੇ ਦੇ ਖਿਲਾਫ ਜਿਹੜੀ ਸਿਆਸੀ ਪਾਰਟੀਆਂ ਦੇ ਖਿਲਾਫ ਬਿਆਨਬਾਜ਼ੀ ਰਹਿੰਦੀ ਸੀ ਪਰ ਅੰਦਰ ਖਾਤੇ ਜਿਹੜੀ ਰੋਟੀ ਸ਼ਾਮ ਨੂੰ ਇਕੱਠੀ ਹੋਈ ਖਾਈ ਜਾਂਦੀ ਸੀ ਇਸੇ ਕਰਕੇ ਕਿਹਾ ਜਾਂਦਾ ਸੀ ਕਿ ਇੱਕ ਮੁੱਠੀ ਚੱਕ ਲਾ ਦੂਜੀ ਤਿਆਰ ਸੱਤਾ ਦੇ ਵਿੱਚ ਜਿਹੜੀ ਹੈ ਕਦੇ ਕਾਂਗਰਸ ਆ ਜਾਂਦੀ ਸੀ ਕਦੇ ਅਕਾਲੀ ਆ ਜਾਂਦੇ ਸੀ ਇਹ ਰਲ ਕੇ ਕਦੇ ਵੀ ਤੀਜੀ ਪਾਰਟੀ ਨੂੰ ਜਿਹੜਾ ਆ ਮੂਹਰੇ ਨਹੀਂ ਆਉਣ ਦਿੰਦੇ ਸੀ ਪਰ ਹੁਣ ਜਿਵੇਂ ਸਾਰੀਆਂ ਪਾਰਟੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੇ ਵੀ ਇਹਨਾਂ ਦੋਨਾਂ ਪਾਰਟੀਆਂ ਨੂੰ ਮਤ ਪਾ ਕੇ ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਆ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਿਹੜਾ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਆ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਕਿਵੇਂ ਕਾਂਗਰਸ ਪਾਰਟੀ ਦੇ ਉੱਪਰ ਸਕੰਜਾ ਕੱਸਿਆ ਹੋਇਆ ਆ ਕਿਉਂਕਿ ਕਾਂਗਰਸ ਪਾਰਟੀ ਦੇ ਕਿਸੇ ਵੀ ਲੀਡਰ ਨੇ ਹਜੇ ਤੱਕ ਭਗਵੰਤ ਮਾਨ ਨੂੰ ਉੱਠ ਕੇ ਚੈਲੰਜ ਨਹੀਂ ਕੀਤਾ ਕਿ ਉਹ ਸਹੀ ਨੇ ਉਹ ਆਪਣੀ ਜਿੰਨੀ ਵੀ ਵਾਹ ਲੱਗਦੀ ਆ ਲਗਾ ਲੈਣ ਪਰ ਹੋਣਾ ਉਹਨਾਂ ਤੋਂ ਕੁਛ ਨਹੀਂ ਪਰ ਹੁਣ ਜਦੋਂ ਭਗਵੰਤ ਮਾਨ ਦੇ ਵੱਲੋਂ ਆਪਣਾ ਨਿਸ਼ਾਨਾ ਜਿਹੜਾ ਸੁਖਬੀਰ ਬਾਦਲ ਦੇ ਉੱਤੇ ਕੀਤਾ ਗਿਆ ਤਾਂ ਸੁਖਬੀਰ ਬਾਦਲ ਨੇ ਵੀ ਇਹ ਚੈਲੰਜ ਐਕਸੈਪਟ ਕਰਕੇ ਉਸ ਤੋਂ ਜਿਹੜਾ ਦੁੱਗਣਾ ਚੈਲੰਜ ਹੈ ਜਿਹੜਾ ਉਹਨਾਂ ਨੂੰ ਕਰ ਦਿੱਤਾ ਆ ਭਗਵੰਤ ਮਾਨ ਨੂੰ ਤੇ ਉਹਨਾਂ ਨੂੰ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਸਾਰੀ ਜਾਇਦਾਦ ਦੀ ਇਨਕੁਆਇਰੀ ਕਰਾ ਕੇ ਵਿਖਾਓ ਤੇ ਜੇਕਰ ਤੁਹਾਡੇ 'ਚ ਹਿੰਮਤ ਹੈ ਤੇ ਜਿਹੜੀ ਜਾਇਦਾਦ ਹੈ ਉਹਨਾਂ ਦੀ ਕਿੰਨੀ ਕੁ ਨਜਾਇਜ਼ ਅਤੇ ਕਿੰਨੀ ਕੁ ਜਾਇਜ਼ ਆ ਜਿਹੜਾ ਉਹਦਾ ਫਰਕ ਕੱਢ ਕੇ ਵਿਖਾਉਣ ਕਿਉਂਕਿ ਸੁਖਬੀਰ ਬਾਦਲ ਦਾ ਕਹਿਣਾ ਆ ਕਿ ਜਿੰਨੇ ਵੀ ਅਸੀਂ ਸਾਡੀ ਜਾਇਦਾਦ ਆ ਉਹ ਕੋਈ ਵੀ ਅਸੀਂ ਕੰਮ ਕੀਤਾ ਕਾਨੂੰਨ ਦੇ ਵਿੱਚ ਰਹਿ ਕੇ ਕੀਤਾ ਕੋਈ ਵੀ ਅਸੀਂ ਕਾਨੂੰਨ ਦੇ ਨਿਯਮਾਂ ਦੀ ਉਲੰਘਣਾ ਨਹੀਂ ਕੀਤੀ ਪਰ ਸੁਖਬੀਰ ਬਾਦਲ ਦਾ ਇਹ ਗੱਲ ਕਹਿਣੀ ਹੈ ਕਿ ਅਸੀਂ ਕਿਸੇ ਵੀ ਜਿਹੜੇ ਆ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਹੈ ਪਰ ਭਗਵੰਤ ਮਾਨ ਦੇ ਵੱਲੋਂ ਜਿਹੜਾ ਆ ਸੁਖਬੀਰ ਬਾਦਲ ਦੇ ਉੱਤੇ ਜ਼ਰੂਰ ਨਿਸ਼ਾਨੇ ਲਾਏ ਗਏ ਆ ਪਰ ਤੁਹਾਨੂੰ ਦੱਸ ਦਈਏ ਕਿ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਸੱਤਾ ਦੇ ਵਿੱਚ ਜਿਹੜੇ ਐਕਟਿਵ ਰਹੇ ਨੇ ਉਹਨਾਂ ਚਿਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਦੇ ਘਾਟਾ ਨਹੀਂ ਪਿਆ ਪਰ ਆਹ ਪਹਿਲੇ ਵਾਰੀ ਹੋਇਆ ਪੰਜਾਬ ਵਿਧਾਨ ਸਭਾ ਚੋਣਾਂ ਮੌਕੇ ਕਿ ਪ੍ਰਕਾਸ਼ ਸਿੰਘ ਬਾਦਲ ਵੀ ਨੇ ਜਿਹੜੇ ਉਹ ਹਾਰ ਚੁੱਕੇ ਸੀ ਜਿਸ ਤੋਂ ਬਾਅਦ ਜਿਹੜੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਕੁਛ ਉਮਰ ਹੋਣ ਕਰਕੇ ਵੀ ਤੇ ਕੁਛ ਜਿਹੜੀ ਹੈ ਉਹਨਾਂ ਨੂੰ ਇਹ ਸੱਤਾ ਦੇ ਵਿੱਚ ਜਿਹੜਾ ਉਹਨਾਂ ਦੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਦੀ ਅਕਾਲੀ ਦਲ ਪਾਰਟੀ ਦੇ ਵਿੱਚ ਹੋਇਆ ਆ ਉਸ ਦੇ ਚੱਲਦਿਆਂ ਵੀ ਜਿਹੜਾ ਆ ਉਹਨਾਂ ਨੂੰ ਘਾਟਾ ਜਿਹੜਾ ਆ ਝੱਲਣਾ ਪਿਆ ਜਿਹਦੇ ਕਰਕੇ ਉਹਨਾਂ ਨੂੰ ਚਾਰ ਜਿਹੜੀਆਂ ਸੀਟਾਂ ਹੀ ਸੀ ਪੰਜਾਬ ਵਿਧਾਨ ਸਭਾ ਚੋਣਾਂ ਮੌਕੇ ਵੀ ਇਹਨਾਂ ਦੇ ਹਿੱਸੇ ਆਈਆਂ ਪਰ ਤੁਹਾਨੂੰ ਦੱਸ ਦਈਏ ਕਿ ਹੁਣ ਪ੍ਰਕਾਸ਼ ਬਾਦਲ ਦੇ ਵੱਲੋਂ ਜਿਹੜੀ ਹੈ ਇੱਕ ਸਰਦਰਦੀ ਹਟ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿਉਂਕਿ ਹੁਣ ਕਿਤੇ ਨਾ ਕਿਤੇ ਜਿਹੜਾ ਆ ਟਾਰਗੇਟ ਜਿਹੜੀ ਆ ਸੁਖਬੀਰ ਸਿੰਘ ਬਾਦਲ ਤੇ ਪੂਰੀ ਦਾਰੋਮਦਾਰ ਹੈ ਜਿੰਨੀ ਵੀ ਪਾਰਟੀ ਦੀ ਉਹਦਾ ਜਿਹੜਾ ਥੰਮ ਆ ਮੇਨ ਥੰਮ ਉਹ ਹੁਣ ਸੁਖਬੀਰ ਬਾਦਲ ਹੀ ਬਣ ਗਏ ਨੇ ਤੇ ਉਹਨਾਂ ਦੇ ਸਿਰ ਤੇ ਕੋਈ ਨਾ ਕੋਈ ਜਿਹੜੀ ਆ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇਕਰ ਹਲਚਲ ਹੋਵੇਗੀ ਤਾਂ ਉਹਦਾ ਭਾਂਡਾ ਜਿਹੜਾ ਆ ਸੁਖਬੀਰ ਸਿੰਘ ਬਾਦਲ ਤੇ ਹੀ ਫੋੜਿਆ ਜਾਵੇਗਾ ਤੇ ਸੁਖਬੀਰ ਸਿੰਘ ਬਾਦਲ ਹੀ ਜਿਹੜੇ ਮੇਨ ਲੀਡ ਕਰ ਰਹੇ ਨੇ ਆਪਣੀ ਪਾਰਟੀ ਨੂੰ ਤੇ ਹੁਣ ਬਾਦਲ ਨੇ ਹੀ ਜਿਹੜਾ ਆ ਭਗਵੰਤ ਮਾਨ ਨੂੰ ਚੈਲੰਜ ਕਰ ਦਿੱਤਾ ਆ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਸਾਡੀ ਜਿਹੜੀ ਪਾਰਟੀ ਨੂੰ ਪਾਰਟੀ ਦੇ ਜਿਹੜੀ ਕੋਈ ਵੀ ਚੀਜ਼ ਬਣਦੀ ਹੈ ਜਾਂ ਕੋਈ ਵੀ ਇਨਕੁਆਇਰੀ ਬੈਠਦੀ ਹੈ ਬਿਠਾ ਕੇ ਵਿਖਾਓ ਤੇ ਜਿਹੜੀ ਕੋਈ ਵੀ ਜਿਹੜੀ ਕਾਨੂੰਨੀ ਚੀਜ਼ ਬਣਦੀ ਉਹਨੂੰ ਕਰਕੇ ਵਿਖਾਓ ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਪਾਲਿਸੀ ਪ੍ਰਕਾਸ਼ ਸਿੰਘ ਬਾਦਲ ਦੀ ਰਹੀ ਹੈ ਅੰਦਰ ਖਾਤੇ ਕਿ ਜਿਵੇਂ ਜੇਕਰ ਉਹਨਾਂ ਦੀ ਪਾਰਟੀ 'ਤੇ ਕੋਈ ਵੀ ਉਂਗਲਾਂ ਚੁੱਕਦੀਆਂ ਸਨ ਤਾਂ ਕਿਤੇ ਨਾ ਕਿਤੇ ਉਹ ਸ਼ਾਮ ਨੂੰ ਬੈਠ ਕੇ ਉਸ ਚੀਜ਼ ਨੂੰ ਅੰਦਰ ਖਾਤੇ ਸਿਆਸੀ ਪਾਰਟੀਆਂ ਦੇ ਵਿੱਚ ਉਹਦਾ ਸੁਝਾਅ ਆ ਉਹ ਕਰ ਲੈਂਦੇ ਸੀ ਅਤੇ ਉਹਦਾ ਜਿਹੜਾ ਆ ਕਿਤੇ ਨਾ ਕਿਤੇ ਉਹਨੂੰ ਅੰਦਰ ਖਾਤੇ ਬੈਠ ਕੇ ਸੁਲਝਾ ਲੈਂਦੇ ਸੀ ਮਹਿਜ਼ ਦਾ ਜਿਹੜੇ ਮੁੱਦੇ ਉੱਠਦੇ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਮੁੱਦੇ ਬਣ ਕੇ ਰਹਿ ਜਾਂਦੇ ਸੀ ਅਤੇ ਕੀ ਹੁਣ ਜਿਵੇਂ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੇ ਜਿਹੜੀ ਹੈ ਨਿੱਜੀ ਜਿਹੜੀ ਉਹਨਾਂ ਦੀ ਜਾਇਦਾਦ ਆ ਉਹਨਾਂ 'ਤੇ ਉਂਗਲ ਚੱਕੀ ਹੈ ਅਤੇ ਹੁਣ ਕੀ ਇਹ ਆ ਪ੍ਰਕਾਸ਼ ਸਿੰਘ ਬਾਦਲ ਦੀਆਂ ਰਾਹਾਂ ਅਤੇ ਪਾਲਿਸੀ ਦੇ ਉੱਪਰ ਚੱਲਣਗੇ ਸੁਖਬੀਰ ਸਿੰਘ ਬਾਦਲ ਕਿ ਕਿਵੇਂ ਸੁਖਬੀਰ ਸਿੰਘ ਬਾਦਲ ਭਗਵੰਤ ਮਾਨ ਦੇ ਨਾਲ ਅੰਦਰ ਖਾਤੇ ਹੱਥ ਮਿਲਾਉਂਦੇ ਆ
ये लोगों के सामने ही जिहड़े आ इह मुद्दे बन के रह जाणगे जिहड़े भगवंत मान दे वल्लों चक्के गए आ। कि भगवंत मान जिहड़े सख्त एक्शन जिहड़े कांग्रेस सरकार ते लिते आ कि उही एक्शन अकाली दल ते लैणगे, क्योंकि हजे तक भगवंत मान दे वल्लों जिन्ने भी एक्शन लए गए आ उह कांग्रेसी लीडरां दे उपर लए गए आ। ते जेकर विक्रमजीत सिंह मजीठिया की गल करिए तां विक्रमजीत सिंह मजीठिया भी जिहड़े आ चरणजीत चन्नी दे वेले सरकार दे वेले जिहड़ा आ उहनां नूं जेल दे विच भेजिआ गिआ सी नशे तस्करी दे मामले दे विच, पर हजे तक भी भगवंत मान दे वल्लों अकाली दल दे किसी भी लीडर दे उपर हजे तक उंगल नहीं चक्की गई सी। पर उन्होंने संगरूर जिमनी चोणां दे मौके जिहड़ा आ इह ऐलान कीता सी कि जिहड़ा हुण सुख विलास दे उपर जिहड़ा आ सुखबीर सिंह बादल दी जिहड़ी आ उन्हां दा होटल बनाया गया सुख विलास उहदी जिहड़ी आ इनकुआरी बिठाई जाएगी, क्योंकि जिहड़ी उन्हां दा होटल जिथे बनिया होया आ उह जंगलात महकमे दी जिहड़ी प्रॉपर्टी आ। अते इह गल कही गई सी कि जिहड़ी जंगलात विभाग दी जिहड़ी आ प्रॉपर्टी है उस दे उपर कोई भी जिहड़ा अपने निजी स्वार्थ दे लई उत्थे कोई भी असारी नहीं कर सकता। पर जिहड़ी आ सुखबीर सिंह बादल दी जदों सरकार सी उदों स्पैशल कैबिनेट बिठा के इह जिहड़ी आ प्रॉपर्टी जिहड़ी इहदे लई इह मता पास कीता गया सी, जिस दे करके आ जिहड़ा इह सुख विलास बणिया सी। ते हुण सुखबीर बादल दा भी कहना है कि साडी निजी प्रॉपर्टी है साडी निजी जायदाद आ इहदे उपर किसी का भी कोई सरकार का अधिकार नहीं है, ना ही असी कोई सरकार के कानून की उलंघना की है। पर सुखबीर सिंह बादल का यह कहना, पर जिवें हुण भगवंत मान ने इन लोगों के सामने सुखबीर बादल नूं चैलेंज किया आ कि सुखबीर बादल का यह उल्ट जवाब देना भगवंत मान नूं सुखबीर बादल के उत्ते भारी पवेगा, कि यह भगवंत मान के उपर भारी पवेगा, कि यह प्रकाश सिंह बादल वांगू सुखबीर सिंह बादल भी अंदर खाते आम आदमी पार्टी के नाल हाथ मिलाएंगे, कि उन्होंने असल दे विच जिहड़े भगवंत मान दे वल्लों गल कही गई है कि सुख विलास की जिहड़ी है इनकुआरी बिठाई जाएगी, कि यह बिठाई भी जाएगी कि महज़ा एक चोणां दे मौके यह शोशे ही बन के रह जाएंगे। क्योंकि अक्सर ही जिहड़े लीडर ने सियासी लीडर ने अक्सर ही जिहड़े ने हमेशा चोणां मौके कोई ना कोई शोशे छड्डदे ही आउंदे ने, हमेशा चोणां मौके वड्डे वड्डे वादे करदे ने वड्डे वड्डे ऐलान करदे ने, ते अक्सर जदों चोणां लंघ जांदियां ने ते उदू बाद इह एक शोशे वजों ही रह जांदे ने। ते की हुण जिहड़े आ भगवंत मान दे वल्लों चैलेंज कीता गया सुखबीर सिंह बादल नूं इह एक लोकां दे सामने चैलेंज बन के रह जाएगा कि की सुखबीर सिंह बादल अपनी लोड़ दे लई, क्योंकि सुखबीर सिंह बादल दी ना तां हजे पंजाब दे विच कोई सत्ता ते ना ही इहनां दी जिहड़ी भाजपा दे नाल कोई हुण गठजुड़ रिहा आ जिहदे करके इहनां दा बचाव हो सके। कि सुखबीर बादल दा इन्ने सालां दा जिहड़ा दाव पेच जिहड़े खेडदे आए ने सियासत दे विच की दाव पेच इहनां दे खेडे होए हुण तक कम आउणगे कि नहीं कम आउणगे, हुण इह जरूर वेखणा होवेगा कि किवें प्रकाश सिंह बादल जदों अंदर खाते हाथ मिला लैंदे सी सियासी पार्टियां दे नाल कि सुखबीर बादल भी अपने पिता दे जिहड़ी पॉलिसी बनाई होई उहनां दे राहां ते चलणगे कि नहीं। इह आउण वाले टाइम दे विच जरूर वेखणा होवेगा कि सुख विलास दे उपर जिहड़ा आ भगवंत मान दे वल्लों कही गई जिहड़ी इह ऐलान कीता गया कि हुण उहदी इनकुआरी बिठाई जाएगी, हुण वेखणा होवेगा वी उहदी इनकुआरी सचमुच दे विच जिहड़ी बैठदी है कि नहीं बैठदी, कि लोकां सामने एक इह ड्रामा ही रहि जाऊगा। हुण इह जरूर वेखणा कि जेकर बैठदी है तां उहदा मूँह तोड़ जवाब सुखबीर सिंह बादल किवें भगवंत मान नूं दिंदे ने, इह भी जरूर आउण वाले समें दे विच वेखणा होवेगा। धन्नवाद।